सत श्री अकाल प्यारे विद्यार्थियों, आपां 6वीं क्लास का प्रयोगिक ज्यामती चैप्टर कर रहे थे, 14वां चैप्टर। तो आपां उहदियां कुछ एक्सरसाइजा करके देखिया सी, सवाल भी कर रहे थे कुछ आपां। तो एक आपां लास्ट जो मैं छड्डिया सीगा, टाइम हो गया सीगा, तो उस टाइम मैं एक रेखाखंड के बराबर रेखाखंड की रचना करना। जे रेखाखंड बारे तुहानूं पता ना हो किन्ने सेंटीमीटर का, तो किन्ने सेंटीमीटर का, तो फिर बच्चे स्केल लैके उस तरह कर देंगे। पर जे वह रेखाखंड के बराबर रेखाखंड की रचना करनी हो, बट यह ना पता हो किड्डा रेखाखंड आ, तो एक सवाल दिता सीगा। तो वह सवाल कई बच्चों ने कर भी लिया होगा, तो अपने अध्यापक को चैक भी करवा दिता होगा, तो जिन्होंने किया होगा वो अपना चैक कर लेंगे ठीक है कि नहीं ठीक, बाकी सारे मेरे नाल करनगे। तो आओ बच्चो, फिर आप सवाल जो छड्डिया सी आपां करदे। आ सवाल कर रहे सी आपां, इस सवाल दे विच सीगा कि रेखाखंड ए बी दिता होया है जिसकी लंबाई पता नहीं, एक रेखाखंड पी क्यू की रचना करो जिसकी लंबाई ए बी तो दुगनी होवे। मेरे को स्केल नहीं है, मान लो मेरे को फुटा नहीं है, मैं वैसे ही किसी मेरे को डक्का सीमेंट डक्के एक लाइन मार ली, ठीक है जी, ए बी मार ली। हम मेरे को स्केल नहीं है कि मैं दुगुना देख सकता, ठीक है, पर उस डक्के मैं थोड़ी होर वड्डी लाइन मार सकता। तो ए बी कितनी है, आई डोंट नो कितनी हैगी, मैं ले ली ए बी। उस तो बाद मैं नैक्सट लाइन थोड़ी बड़ी ड्रॉ करता, इस तो दुगनी कह रहा, काफ़ी वीडी गल, मैं एड्डी वीडी लाइन ड्रॉ कर ली, ठीक है जी। आरंभक बिंदु जो मर्जी लै लो, मैं एम ले लिया, ठीक है जी, ओके। तो हुण तुसी ध्यान दो, ए बी तो दुगनी मैनू नहीं पता किन्नी है, मैं स्केल मेरे को है नहीं, तो मैं स्केल यूज़ नहीं कर सकता, मैं प्रकार यूज़ कर लगा। तो प्रकार की होएगा अपने को, ए बिंदु तो लैके बे बिंदु तक टिप टू टिप मैं मैजर कर लिया किन्ना, ठीक है, किन्ना मैनू नहीं पता किन्ना, बट मैं मैजर कर लिया, माप इन्ना ए तो बी तक माप इन्ना, तो मैनू हुण दुगना माप चाहिए। तो मैं एम ते रख के पहला चाप लगा रहा, हलो जी, एम ते रखिया चाप लगाती, एक माप हो गया दुगना, क्या उन्हें दो बार लगाउण लई किया, तो आप दुगना देखते हैं दूसरा लगाने। हूँ इसे ते रख के मैं दोबारा फिर लगाता अपने को, पहला एक बार लगाता सिंगल हो गया अपने को, फिर डबल करता दुगुना करता अपने को। हुण जे तुहाडे कोई भी हैगा, जे तुसी डक्का हैगा जां कोई चीज़ हैगी मैजरमेंट हैगी तुहाडे कोल, तां तुसी बहुत आराम नाल चैक कर सकदे आ ए बी जिन्ना भी हैगा। आई डोंट नो किन्ना हैगा अपने को, 4 सेंटीमीटर 5 सेंटीमीटर फर्क नहीं पैंदा, पर जिहड़ा एम एन हुण मैं इह लिया रेखाखंड अपने को, इहदी लंबाई माप दे विच ए बी तो हर हाल च दुगनी होएगी। तो यह वो तरीका हो गया कि स्केल नहीं है मेरे को, रेखाखंड दिता हुआ, तो मैं एक होर रेखाखंड उस तो दुगना चाहे तिगना भी बना सकता, जो कोई कहे तिगना बना दो तो मैं एक बार रख के फिर चाप लगा दूंगा, ठीक है। सो आप इस तरह बिना रेखाखंड की लंबाई पता किए उस तो दुगना रेखाखंड खिंच सकते, ठीक है। एक सवाल रह गया से उस टाइम बच्चों का, बहुत सारे बच्चों ने कर लिया होगा, उन्होंने शाबाश जो उन्होंने ठीक है, बाकी बच्चे दोबारा एक बार जरूर करके देख, ठीक है। सो एक सवाल फिर बन ही गया, तुम इदा करो एक ए बी रेखाखंड बना के, कोई भी रेखाखंड जिड्डा मर्जी, उस तो आप कि ले लिए, चलो चौगुना, तो चौगुना बना दुगुना नहीं, ठीक है, चौगुना तुसी बनाना वा, ठीक है, चौगुना बना के तुसी टीचर दिखाना, अपना चैक कराओ, क्लीयर करो, बाकी मेजरमेंट नाल भी देख लो कि चौगुना तुहाडा आ रहा कि नहीं आ रहा, ठीक है बेटे। तो आप हुण अगे शुरू करते हैं, ये सवाल एक रह गया सी एक्सरसाइज का, तो अगे आप स्लाइड देखते हैं, मेरे स्लाइड देखो आओ। हाँ जी, लंब रेखावां की हुंदियां हन, लंब रेखावां, तो लंब रेखावां वल ध्यान दो जी। दो रेखा तुहानूं दिख रही है इत्थे अपने को, ध्यान दो अपने को, एक रेखा ए कह लो एक बी हैगी अपने को, उन्हां च ये डब्बी तो सब नूं क्लीयर हो गया होगा, चौथा चैप्टर सब ने किया होया कि डब्बी का मतलब ये दोनों दे विच कोण किन्ने दा बन रहा है। वैरी गुड, शाबाश, बहुत सारे बच्चों ने बोलिया होगा सम कोण, तो कुछ बच्चों ने यह भी बोलिया होगा कि 90 डिग्री का कोण, बिल्कुल सही गल है, 90 डिग्री सम कोण एक ही गल, सम कोण उपर 90 डिग्री कहें, तो 90 डिग्री का कोण बन रहा अपने को। जे दो रेखावां दे विच आपस च 90 डिग्री का कोण बन रहा होवे, तो उन्होंने आपां केड़ियां रेखावां कहें, लंब रेखावां कहें, ठीक है। तुहाडे आसे पासे कदे किसी ने देखी है कोई उदाहरण लंब रेखावां की, तो बहुत सारे कई घर ग्रिलां बनिया होणगियां, बारी दियां ग्रिलां बनिया होणगियां, इस तरह करके उन्हां च हमेशा ही की हुंदा अपने को, लंब रेखावां ही होंदियां, की होंदा अपने को उस च लंब रेखावां होंदियां। सो दैट्स वाई
ਆਪਾਂ ਲੰਬ ਰਖਾਵਾਂ ਦੀਆਂ ਬਹੁਤ ਸਾਰੀਆਂ, ਮੇਰੇ ਕੋਲ ਹੁਣ ਇੱਥੇ ਲੰਬ ਨਹੀਂ ਬਣਿਆ 90 ਦੇ ਕੋਣ ਨਹੀਂ, ਕਿਉਂਕਿ ਮੈਂ ਫਰੀ ਹੈਂਡ ਬਣਾਇਆ ਵਾ, ਪਰ ਸਕੇਲ ਨਾਲ ਜੇ ਬਣਾਵਾਂਗੇ ਪ੍ਰੋਪਰ ਬਣਾਵਾਂਗੇ ਸੈੱਟ ਸਕੁਅਰ ਨਾਲ ਬਣਾਵਾਂਗੇ ਤਾਂ ਲੰਬ ਰਖਾਵਾਂ ਬਣਨਗੇ। ਸੋ ਲੰਬ ਰਖਾਵਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਤੁਹਾਨੂੰ ਡੇ ਟੂ ਡੇ ਲਾਈਫ 'ਚ ਮਿਲ ਸਕਦੀਆਂ ਹਨ। ਤਾਂ ਆਪਾਂ ਐਂ ਕਰਦੇ ਹਾਂ ਜੀ, ਲੰਬ ਰਖਾਵਾਂ ਦੇ ਵਿੱਚ ਅੱਗੇ ਦੇਖਦੇ ਹਾਂ। ਇੱਕ ਦਿੱਤੀ ਹੋਈ ਰੇਖਾ ਉੱਤੇ ਸਥਿਤ ਬਿੰਦੂ ਤੋਂ ਹੋ ਕੇ ਲੰਬ ਖਿੱਚਣਾ, ਠੀਕ ਹੈ। ਤਾਂ ਧਿਆਨ ਦਿਓ, ਬੱਚਿਆਂ ਨੂੰ ਬਹੁਤ ਅੱਛਾ ਲੱਗਦਾ ਐਨੀਮੇਸ਼ਨ ਨਾਲ ਬਣਿਆ ਵੀਡੀਓ, ਤਾਂ ਮੈਂ ਇੱਕ ਇਹ ਵੀਡੀਓ ਦਿਖਾ ਰਿਹਾ ਵਾਂ, ਇਸ ਵੀਡੀਓ ਵੱਲ ਧਿਆਨ ਦਿਓ, ਤੁਹਾਨੂੰ ਅੱਛਾ ਲੱਗੇਗਾ। ਅਤੇ ਫਿਰ ਆਪਾਂ ਇਹ ਕਰਕੇ ਵੀ ਦੇਖਾਂਗੇ, ਪ੍ਰੈਕਟੀਕਲ ਜਮੈਟਰੀ ਆ, ਤੁਸੀਂ ਕੋਈ ਵੀਡੀਓ ਬਣਾ ਕੇ ਨਹੀਂ ਦੇਣੇ, ਤੁਹਾਨੂੰ ਬੇਸਿਕਲੀ ਕਰਕੇ ਦਿਖਾਉਣਾ ਪਏਗਾ। ਤਾਂ ਆਪਾਂ ਕਰਕੇ ਦੇਖਾਂਗੇ ਜ਼ਰੂਰ ਬਾਅਦ ਦੇ ਵਿੱਚੋਂ, ਬਟ ਪਹਿਲਾਂ ਇੱਕ ਇਹ ਵੀਡੀਓ ਦੇਖੋ ਮੇਰੇ ਨਾਲ। ਇੱਕ ਦਿੱਤੀ ਹੋਈ ਰੇਖਾ ਉੱਤੇ ਸਥਿਤ ਬਿੰਦੂ ਤੋਂ ਹੋ ਕੇ ਲੰਬ ਖਿੱਚਣਾ, ਫੁੱਟੇ ਅਤੇ ਪ੍ਰਕਾਰ ਦੀ ਮਦਦ ਨਾਲ ਰੇਖਾ ਉੱਪਰ ਸਥਿਤ ਬਿੰਦੂ 'ਤੇ ਲੰਬ ਖਿੱਚਣਾ, ਠੀਕ ਹੈ। ਤਾਂ ਲੈ ਲਓ ਜੀ ਫੁੱਟਾ, ਠੀਕ ਹੈ, ਫੁੱਟਾ ਲੈ ਲਿਆ ਆਪਾਂ ਅਤੇ ਪ੍ਰਕਾਰ, ਠੀਕ ਹੈ। ਬੱਚਿਆਂ ਨੂੰ ਐਨੀਮੇਸ਼ਨ ਦੇਖਣ ਦਾ ਬੜਾ ਸ਼ੌਂਕ ਹੁੰਦਾ, ਉਹ ਕਾਰਟੂਨ ਬਹੁਤ ਦੇਖਦੇ ਆ, ਸੋ ਇਹਨੂੰ ਧਿਆਨ ਨਾਲ ਦੇਖਿਓ, ਤੁਹਾਨੂੰ ਅੱਛਾ ਲੱਗੇਗਾ। ਰੇਖਾ ਲੈ ਲਈ ਮੈਂ ਆਪਣੇ ਕੋਲ, ਐਲ ਰੇਖਾ ਹੈ, ਫੁੱਟਾ ਲੈ ਲਿਆ ਅਤੇ ਪ੍ਰਕਾਰ ਲੈ ਲਈ, ਠੀਕ ਹੈ। ਇਹਦੇ ਉੱਪਰ ਕੋਈ ਬਿੰਦੂ ਲੈਣਾ, ਠੀਕ ਹੈ, ਆਪਾਂ ਇੱਕ ਬਿੰਦੂ ਇਹਦੇ ਉੱਪਰ ਲੈ ਲਿਆ, ਪੀ ਬਿੰਦੂ ਲੈ ਲਿਆ, ਠੀਕ ਹੈ ਜੀ। ਦੇਖ ਲਓ ਤੁਹਾਡੇ ਕੋਲ ਪੀ ਬਿੰਦੂ ਲੈ ਲਿਆ, ਇਸ ਪੀ ਬਿੰਦੂ ਨੂੰ ਲੈ ਕੇ ਹੁਣ ਆਪਾਂ, ਠੀਕ ਆ, ਕੀ ਕਹਿੰਦਾ ਦੇਖੋ, ਪੜ੍ਹ ਵੀ ਲਓ ਪਹਿਲਾਂ। ਇੱਕ ਦਿੱਤੀ ਹੋਈ ਰੇਖਾ ਉੱਤੇ ਸਥਿਤ ਬਿੰਦੂ ਤੋਂ ਹੋ ਕੇ ਲੰਬ ਖਿੱਚਣਾ, ਹੁਣ ਲੰਬ ਖਿੱਚਣਾ ਆਪਾਂ, ਠੀਕ ਹੈ। ਤੁਹਾਡੇ ਕੋਲ ਸੈੱਟ ਸਕੁਅਰ ਮੈਥਡ ਵੀ ਹੈਗਾ ਵਾ, ਠੀਕ ਆ, ਹੋਰ ਵੀ ਮੈਥਡ ਹੈਗੇ ਆ ਜਿਹਨਾਂ ਤੁਸੀਂ ਲੰਬ ਖਿੱਚ ਸਕਦੇ ਹੋ। ਡੀ ਨਾਲ ਵੀ ਲੋਕ ਲੰਬ ਬਣਾ ਦਿੰਦੇ ਹਨ, ਡੀ ਆਪਾਂ ਕਹੀ ਸੀ, ਠੀਕ ਆ, ਉਹਦੇ ਨਾਲ ਵੀ ਪ੍ਰੋਟੈਕਟਰ ਵੀ ਯੂਜ਼ ਕਰ ਸਕਦੇ ਹਾਂ। ਪਰ ਹੁਣ ਆਪਾਂ ਇੱਥੇ ਪ੍ਰਕਾਰ ਨਾਲ ਮੈਂ ਕਰਕੇ ਦਿਖਾ ਰਿਹਾ, ਦੇਖੋ ਤੁਸੀਂ ਆਪਣੇ ਕੋਲ। ਤਾਂ ਪ੍ਰਕਾਰ ਲਈ ਕੁਛ ਅਰਧ ਵਿਆਸ ਖੋਲ ਲਓ, ਕੁਛ ਅਰਧ ਵਿਆਸ ਖੋਲ ਕੇ ਮੈਂ ਚਾਪ ਲਗਾ ਦਿੱਤੀ। ਹੁਣ ਅਰਧ ਵਿਆਸ ਕਿੰਨਾ ਖੋਲਣਾ ਤੁਸੀਂ, 1 ਸੈਂਟੀਮੀਟਰ, 2 ਸੈਂਟੀਮੀਟਰ, ਤੁਹਾਡੀ ਇੱਛਾ, ਕੋਈ ਫਰਕ ਨਹੀਂ ਹੈਗਾ। ਲਾਈਨ ਦੇ ਅਕੋਰਡਿੰਗ ਆਪਣਾ ਅਰਧ ਵਿਆਸ ਖੋਲ ਲਓ। 1 ਜਾਂ 2 ਸੈਂਟੀਮੀਟਰ ਖੋਲ ਕੇ ਮੈਂ ਇੱਕ ਅਰਧ ਵਿਆਸ ਦੀ ਇਸ ਤਰ੍ਹਾਂ ਚਾਪ ਲਗਾ ਦਿੱਤੀ, ਜਿਵੇਂ ਮੈਂ ਇੱਥੇ ਲਗਾਈ ਆਪਣੇ ਕੋਲ ਚਾਪ, ਡੀ ਬਣ ਗਈ, ਕਈ ਬੱਚਿਆਂ ਨੇ ਕਿਹਾ ਹੋਣਾ ਡੀ ਬਣ ਗਈ, ਯੈਸ, ਠੀਕ ਹੈ। ਆਹ ਚਾਪ ਲਗਾਉਣ ਤੋਂ ਬਾਅਦ ਅੱਗੇ ਚੱਲਦੇ, ਹੁਣ ਇਹ ਚਾਪ ਲਗਾ ਲਈ ਸਭ ਨੇ ਜੀ, ਠੀਕ ਹੈ। ਜਿਹੜੇ ਬੱਚੇ ਦੇਖ ਰਹੇ ਆ, ਜੇ ਲਗਾ ਰਹੇ ਨਾਲ ਤਾਂ ਉਹ ਚਾਪ ਲੱਗ ਚੁੱਕੀ ਹੈ। ਹੁਣ ਕੀ ਕੀਤਾ, ਅੱਗੇ ਦੇਖਿਓ, ਨੈਕਸਟ ਮੈਂ ਪ੍ਰਕਾਰ ਫਿਰ ਲਈ। ਪ੍ਰਕਾਰ ਲੈਣ ਤੋਂ ਬਾਅਦ ਹੁਣ ਉਹਨਾਂ ਬਿੰਦੂਆਂ ਨੂੰ ਦੋਨਾਂ ਨੂੰ ਮਾਰਕ ਕਰ ਲਿਆ ਪਹਿਲਾਂ, ਜਿੱਥੇ ਜਿੱਥੇ ਕੱਟਿਆ ਵਾ, ਮਾਰਕ ਹਮੇਸ਼ਾ ਕਰ ਲਵੇ ਏ ਅਤੇ ਬੀ ਨਾਲ ਮਾਰਕ ਕੀਤਾ, ਇਹਨੂੰ ਏ ਨਾਲ ਮੀਕ ਕਰ ਲਿਆ ਮਾਰਕ, ਇਹਨੂੰ ਕੀ ਕਰ ਲਿਆ ਬੀ ਨਾਲ, ਗਿਵਨ ਬਿੰਦੂ ਪੀ ਸੀ, ਗਿਵਨ ਲਾਈਨ ਐਲ ਸੀ। ਤਾਂ ਅੱਗੇ ਚੱਲਦੇ ਹਾਂ, ਧਿਆਨ ਦਿਓ, ਹੁਣ ਇਹ ਬਿੰਦੂ 'ਤੇ ਰੱਖ ਕੇ ਅੱਧ ਤੋਂ ਥੋੜ੍ਹੀ ਵੱਧ ਖੋਲ ਲਓ, ਠੀਕ ਹੈ, ਅੱਧ ਤੋਂ ਥੋੜ੍ਹੀ ਵੱਧ ਖੋਲ ਲਓ। ਮੈਂ ਪ੍ਰਕਾਰ ਖੋਲ੍ਹੀ ਅਤੇ ਇੱਕ ਚਾਪ ਲਗਾ ਦਿੱਤੀ, ਇਹ ਬਿੰਦੂ 'ਤੇ ਰੱਖ ਕੇ ਅਰਧ ਵਿਆਸ ਪਹਿਲਾਂ ਜੋ ਲਿਆ ਸੀਗਾ, ਜੇ ਤੁਸੀਂ ਬਿਲਕੁਲ ਪੀ 'ਤੇ ਰੱਖੋਗੇ ਤਾਂ ਫਿਰ ਤਾਂ ਉਹਦੇ ਨਾਲ ਹੀ ਜੁੜ ਜਾਏਗਾ ਜਾ ਕੇ। ਸੋ ਦੈਟਸ ਵਾਈ ਏ 'ਤੇ ਰੱਖ ਕੇ ਅੱਧ ਤੋਂ ਥੋੜ੍ਹਾ ਜਿਹਾ ਵੱਧ, ਪੀ ਤੋਂ ਥੋੜ੍ਹਾ ਅੱਗੇ ਖੋਲ੍ਹ ਕੇ ਜਿੰਨਾ ਖੁੱਲ੍ਹਿਆ ਹੋਇਆ, ਹੁਣ ਯਾਦ ਰੱਖਿਓ ਬੇਟੇ, ਕਈ ਵਾਰ ਬੱਚੇ ਗਲਤੀ ਕਰ ਲਿਆ, ਪ੍ਰਕਾਰ ਬੰਦ ਕਰ ਲੈਂਦੇ ਆ, ਫਿਰ ਉਹਨੂੰ ਸਮਝ ਨਹੀਂ ਆਉਂਦੀ। ਜਿੰਨਾ ਇਹ ਹੁਣ ਖੁੱਲ੍ਹਿਆ ਤੁਸੀਂ ਅਰਧ ਵਿਆਸ, ਇੰਨਾ ਹੀ ਰੱਖਣਾ ਵਾ, ਇਹ ਰੱਖ ਕੇ ਤੁਸੀਂ ਹੁਣ ਦੂਸਰੀ ਚਾਪ ਬੀ 'ਤੇ ਰੱਖ ਕੇ ਲਾਉਣੀ ਆ, ਠੀਕ ਹੈ। ਓਕੇ, ਐਨੀਮੇਸ਼ਨ ਦੇ ਵਿੱਚ ਤੁਹਾਨੂੰ ਲੱਗਿਆ ਜਿਵੇਂ ਦੁਬਾਰਾ ਕੀਤਾ ਵਾ, ਬਟ ਉੱਥੇ ਕੰਪਿਊਟਰ ਆ ਤਾਂ ਉਹ ਆਪਣੀ ਓਨੀ ਖੋਲ ਲੈਂਦਾ, ਤਾਂ ਆਪਣੀ ਐਕੂਰੇਸੀ ਇੰਨੀ ਅੱਛੀ ਨਹੀਂ ਹੁੰਦੀ, ਫਿਰ ਆਪਣੀ ਗਲਤੀ ਹੋ ਸਕਦੀ ਹੈ। ਸੋ ਓਨੀ ਪ੍ਰਕਾਰ ਖੋਲ੍ਹ ਕੇ ਰੱਖੋ, ਏ 'ਤੇ ਰੱਖ ਕੇ ਚਾਪ ਲਗਾਈ, ਬੀ 'ਤੇ ਰੱਖ ਕੇ ਚਾਪ ਲਗਾਈ, ਅਤੇ ਉਹ ਕੱਟ ਗਈਆਂ ਇੱਕ ਥਾਂ ਦੇ ਉੱਤੇ, ਠੀਕ ਹੈ। ਯੂ ਕੈਨ ਸੀ ਉਹ ਕੱਟ ਲਈਆਂ, ਕੱਟਿਆ ਹੋਏ ਨੂੰ ਨਾਮ ਦਿੱਤਾ ਆਪਾਂ, ਕੋਈ ਵੀ ਨਾਮ ਦੇ ਸਕਦੇ ਹਾਂ, ਬਹੁਤ ਵੱਡੀ ਏ ਬੀ ਸੀ ਆਪਣੇ ਕੋਲ, ਕਿਊ ਨਾਮ ਦਿੱਤਾ ਮੈਂ, ਕਿਊ, ਠੀਕ ਹੈ। ਤਾਂ ਹੁਣ ਕੀ ਕਰ ਰਹੇ ਆਪਾਂ, ਆਪਾਂ ਸਕੇਲ ਲੈਣੀ ਹੈ, ਸਕੇਲ ਲੈ ਕੇ ਕਿਊ ਅਤੇ ਪੀ ਨੂੰ ਮਿਲਦੀ ਹੋਈ ਡਾਕਟਰ ਰੇਖਾ ਖਿੱਚ ਲਓ, ਚਾਹੇ ਰੇਖਾ ਖਿੱਚ ਲਓ, ਉਹਦਾ ਇੱਕੋ ਹੀ ਗੱਲ ਹੈ, ਠੀਕ ਆ, ਲਾਈਨ ਸੈਗਮੈਂਟ ਜਾਂ ਰੇਖਾ ਕਹਿ ਲਓ, ਮੈਂ ਖਿੱਚ ਲਈ। ਤਾਂ ਹੁਣ ਡੈਫੀਨੇਟਲੀ ਤੁਸੀਂ ਚੈੱਕ ਕਰ ਲਿਓ, ਚਾਹੇ ਜਿਹੜਾ ਐਂਗਲ ਥੱਲੇ ਬਣਦਾ ਪਿਆ ਆਪਣੇ ਕੋਲ, ਆਹ ਵਾਲਾ ਐਂਗਲ, ਠੀਕ ਹੈ, 100% ਇੱਥੇ ਆਪਣੇ ਕੋਲ ਐਂਗਲ ਕੀ ਬਣੇਗਾ, 90 ਡਿਗਰੀ ਦਾ ਐਂਗਲ ਬਣੇਗਾ, ਇਹ ਲੰਬ ਰੇਖਾ ਹੋਏਗੀ ਪੱਕੀ, ਠੀਕ ਹੈ ਜੀ। ਕਿਹੜੀ ਰੇਖਾ ਹੋਏਗੀ ਆਪਣੇ ਕੋਲ, ਲੰਬ ਰੇਖਾ ਹੋਏਗੀ। ਤਾਂ ਆਪਾਂ ਸਿੱਖਿਆ ਕੀ ਸਿੱਖਿਆ ਆਪਣੇ ਕੋਲ ਬੇਟੇ, ਦਿੱਤੀ ਹੋਈ ਰੇਖਾ ਉੱਤੇ ਸਥਿਤ ਬਿੰਦੂ ਤੋਂ ਹੋ ਕੇ ਲੰਬ ਖਿੱਚਣਾ। ਅੱਗੇ ਚੱਲਦੇ ਹਾਂ, ਨੈਕਸਟ ਇੱਕ ਰੇਖਾ ਉੱਤੇ, ਠੀਕ ਹੈ, ਅਗਲਾ ਆਪਾਂ ਵੀਡੀਓ ਦੇਖਦੇ ਹਾਂ ਇੱਕ ਵਾਰੀ, ਧਿਆਨ ਦਿਓ। ਇੱਕ ਰੇਖਾ ਉੱਤੇ ਬਿੰਦੂ ਤੋਂ ਹੋ ਕੇ ਲੰਬ ਖਿੱਚਣਾ ਜੋ ਉਸ ਰੇਖਾ ਉੱਤੇ ਸਥਿਤ ਨਾ ਹੋਵੇ। ਪਹਿਲਾਂ ਤਾਂ ਰੇਖਾ ਦੇ ਉੱਤੇ ਸਥਿਤ ਸੀਗਾ, ਤੁਸੀਂ ਇੱਕ ਅਰਧ ਵਿਆਸ ਲਿਆ, ਅਰਧ ਵਿਆਸ ਲਾ ਕੇ ਕੱਟ ਕੇ ਬਣਾ ਤਾ, ਬਟ ਜੇ ਹੁਣ ਹੋਵੇ ਰੇਖਾ ਉੱਤੇ ਉਸ ਬਿੰਦੂ ਤੋਂ ਹੋ ਕੇ ਲੰਬ ਖਿੱਚਣਾ ਜੋ ਉਸ ਰੇਖਾ ਉੱਤੇ ਸਥਿਤ ਨਾ ਹੋਵੇ, ਠੀਕ ਹੈ ਜੀ। ਤਾਂ ਉਹਨੂੰ ਦੇਖਦੇ ਆਪਾਂ ਕਿਸ ਤਰ੍ਹਾਂ ਦਾ ਹੋਏਗਾ ਆਪਣੇ ਕੋਲ। ਲਓ ਜੀ, ਸਟਾਰਟ ਕਰਦੇ ਹਾਂ ਵੀਡੀਓ, ਸਾਰੇ ਧਿਆਨ ਦਿਓ। ਓਕੇ, ਸਕੇਲ ਪ੍ਰਕਾਰ ਆਪਣੀ ਰੈਡੀ ਰੱਖੋ, ਠੀਕ ਆ। ਇਹ ਹਲੇ ਪਹਿਲਾਂ ਜਿਹੜਾ ਕੀਤਾ ਸੀ ਆਪਾਂ, ਕੀਤਾ ਸੀ ਸਕੇਲ ਅਤੇ ਪ੍ਰਕਾਰ ਦੀ ਵਿਧੀ ਨਾਲ, ਇਹ ਆਪਾਂ ਸਕੇਲ ਅਤੇ ਸੈੱਟ ਸਕੁਅਰ ਦੀ ਵਿਧੀ ਨਾਲ ਕਰ ਰਹੇ ਹਾਂ। ਪ੍ਰਕਾਰ ਦੀ ਵਿਧੀ ਨਾਲ ਸਵਾਲ ਕਰਕੇ ਦੇਖਾਂਗੇ ਜ਼ਰੂਰ, ਬਟ ਸੈੱਟ ਸਕੁਅਰ ਦੀ ਵਿਧੀ ਇੱਕ ਵਧੀਆ ਐਕਟੀਵਿਟੀ ਆ, ਬਟ ਜ਼ਿਆਦਾ ਵੱਡੇ ਸਵਾਲ ਜਦੋਂ ਬਿੰਦੂ ਦੂਰ ਹੋ ਜਾਂਦਾ ਵਾ, ਫਿਰ ਉਹਦੇ ਨਾਲ ਸੈੱਟ ਸਕੁਅਰ ਦਾ ਕਰਨਾ ਮੁਸ਼ਕਿਲ ਹੋ ਜਾਂਦਾ।
ਤਾਂ ਹੁਣ ਇੱਕ ਛੋਟਾ ਜਿਹਾ ਸਵਾਲ ਆ ਨੇੜੇ ਪੁਆਇੰਟ ਲੈ ਕੇ ਮੈਂ ਸੈੱਟ ਸਕੁਅਰ ਵਿਧੀ ਨਾਲ ਤੁਹਾਨੂੰ ਕਰਕੇ ਦਿਖਾ ਰਿਹਾ। ਧਿਆਨ ਦਿਓ, ਸਕੇਲ ਲੈ ਲਿਆ ਜੀ, ਸੈੱਟ ਸਕੁਅਰ ਲੈ ਲਿਆ, ਲਾਈਨ ਲੈ ਲਈ। ਸਭ ਤੋਂ ਪਹਿਲਾਂ ਕੰਮ ਤਾਂ ਲਾਈਨ ਤਾਂ ਲੈਣੀ ਲੈਣੀ ਹੈ, ਐਂਡ ਦੂਸਰਾ ਕੰਮ ਕੀ ਸੀ? ਆਪਾਂ ਕਿਹਾ ਸੀਗਾ ਕਿ ਬਿੰਦੂ ਪੀ ਜਿਹੜਾ ਉਹ ਰੇਖਾ ਦੇ ਉੱਪਰ ਨਹੀਂ ਹੋਊਗਾ। ਪਹਿਲੀ ਵਾਰੀ ਰੇਖਾ ਦੇ ਉੱਪਰ ਸੀਗਾ, ਬਟ ਹੁਣ ਇਹ ਰੇਖਾ 'ਤੇ ਬਾਹਰ ਆ, ਪੀ ਉੱਪਰ ਆਪਣੇ ਕੋਲ, ਸੋ ਰੇਖਾ 'ਤੇ ਸਥਿਤ ਨਹੀਂ ਹੈਗਾ। ਤਾਂ ਸੈੱਟ ਸਕੁਅਰ ਵਿਧੀ ਨਾਲ ਦੇਖਿਓ ਕਿਸ ਤਰ੍ਹਾਂ ਹੋਏਗਾ। ਓਕੇ, ਤਾਂ ਮੈਂ ਸਭ ਤੋਂ ਪਹਿਲਾਂ ਕੀ ਕੀਤਾ, ਸੈੱਟ ਸਕੁਅਰ ਤੁਸੀਂ ਲੈਣਾ ਵਾ, ਸੈੱਟ ਸਕੁਅਰ ਨੂੰ ਲਾਈਨ ਐਲ ਦੇ ਨਾਲ ਜਾ ਕੇ ਮਿਲਾਉਣਾ ਵਾ। ਠੀਕ ਹੈ ਜੀ, ਮਿਲਾਈਏ ਜੀ ਲਾਈਨ। ਚਲੋ ਜੀ, ਧਿਆਨ ਦਿਓ ਕਿਸ ਤਰ੍ਹਾਂ ਮਿਲੇਗਾ ਆਪਣੇ ਕੋਲ। ਬਿਲਕੁਲ ਸੈੱਟ ਸਕੁਅਰ ਨੂੰ ਲਿਆਂਦਾ, ਸੈੱਟ ਸਕੁਅਰ ਨੂੰ ਲਿਆ ਕੇ ਲਾਈਨ 'ਤੇ ਲਗਾ ਲਿਆ ਇਸ ਤਰ੍ਹਾਂ। ਠੀਕ ਹੈ, ਉਹਦਾ ਜੁੜਿਆ ਹੋਇਆ ਹਿੱਸਾ ਤੁਹਾਨੂੰ ਦਿਖ ਰਿਹਾ, ਉਹ ਕਿਹੜਾ ਹਿੱਸਾ ਜੋੜਿਆ ਆਪਣੇ ਕੋਲ, ਤੁਸੀਂ ਲਾਈਨ 'ਤੇ ਲਗਾ ਲਿਆ। ਫਿਰ ਤੁਸੀਂ ਜਿਹੜਾ ਇਹ ਤਿਰਛਾ ਪਾਸਾ ਦਿਖਾ ਰਿਹਾ ਉਹ ਨਾਲ ਉੱਥੇ ਸਕੇਅਰ ਰੱਖ ਲੈਣਾ, ਜਿਵੇਂ ਇੱਥੇ ਰੱਖਿਆ, ਦੇਖੋ ਸਾਰੇ, ਪਰ ਦੋਨਾਂ ਨੂੰ ਦਬਾ ਕੇ ਰੱਖਣਾ, ਸੈੱਟ ਸਕੁਅਰ ਨੂੰ ਬਹੁਤ ਅੱਛੀ ਤਰ੍ਹਾਂ ਉਂਗਲੀ ਨਾਲ ਦਬਾ ਕੇ ਰੱਖਣਾ, ਹਿੱਲੇ ਨਾ ਉਹ ਲਾਈਨ ਦੇ ਨਾਲ, ਉਸੇ ਤਰ੍ਹਾਂ ਜੁੜਿਆ ਰਹੇ ਜਿਸ ਤਰ੍ਹਾਂ ਉਹ ਜੁੜਿਆ ਹੋਇਆ ਸੀਗਾ, ਚੇਂਜ ਨਾ ਹੋਵੇ ਬਿਲਕੁਲ ਵੀ। ਠੀਕ ਆ, ਉੱਥੇ ਹੀ ਨਾਲ ਜੁੜਿਆ ਰਹੇ, ਲੱਗਿਆ ਰਹੇ ਆਪਣੇ ਕੋਲ। ਸੋ ਉੱਥੇ ਕੀ ਕੀਤਾ ਆਪਾਂ, ਉਹਨੂੰ ਨਾਲ ਜੋੜ ਲਿਆ। ਨਾਲ ਜੋੜਨ ਤੋਂ ਬਾਅਦ ਠੀਕ ਹੈ, ਅੱਗੇ ਦੇਖੋ, ਹੁਣ ਹੌਲੀ ਹੌਲੀ ਤੁਸੀਂ ਸਰਕਾਉਣਾ ਵਾ, ਕਿਹਨੂੰ ਸਰਕਾਉਣਾ ਵਾ, ਸਕੇਲ ਨੂੰ ਨਹੀਂ, ਦੇਖੋ ਧਿਆਨ ਨਾਲ ਕਿਹਨੂੰ ਸਰਕਾਉਣਾ ਹੈ। ਹੌਲੀ ਹੌਲੀ ਤੁਸੀਂ ਸੈੱਟ ਸਕੁਅਰ ਨੂੰ ਸਰਕਾਉਣਾ ਵਾ, ਸਕੇਲ ਦੱਬ ਕੇ ਰੱਖੋ, ਸਕੇਲ ਨੂੰ ਅੱਛੀ ਤਰ੍ਹਾਂ ਦੋਨਾਂ ਉਂਗਲੀਆਂ ਨਾਲ, ਦੋ ਫਿੰਗਰ ਨਾਲ ਦੱਬ ਕੇ ਰੱਖੋ, ਤਾਂ ਕਿ ਉਹ ਹਿੱਲੇ ਨਾ ਆਪਣੀ ਜਗ੍ਹਾ ਤੋਂ। ਸੈੱਟ ਸਕੁਅਰ ਨੂੰ ਹੌਲੀ ਹੌਲੀ ਹਿਲਾਓ ਉੱਪਰ ਨੂੰ, ਐਰੋ ਦੀ ਦਿਸ਼ਾ 'ਚ। ਮੈਂ ਨਾਲ ਨਾਲ ਸਰਕਾ ਰਿਹਾ ਬਿਲਕੁਲ ਬਿਨਾਂ ਕੋਈ ਜਗ੍ਹਾ ਦਿੱਤੇ, ਅਤੇ ਜਦੋਂ ਬਿਲਕੁਲ ਐਂ ਦੇਖੋ ਜਾ ਕੇ ਉਹਦਾ ਸਮਕੋਣ ਵਾਲਾ ਹਿੱਸਾ ਪੀ ਨਾਲ ਮਿਲ ਗਿਆ, ਬਿਲਕੁਲ ਸਮਕੋਣ ਵਾਲਾ ਹਿੱਸਾ ਪੀ ਨਾਲ ਮਿਲ ਗਿਆ, ਤਾਂ ਉਸ ਟਾਈਮ ਮੈਂ ਰੁਕ ਗਿਆ, ਰੁਕ ਕੇ। ਠੀਕ ਹੈ, ਹੁਣ ਚਾਹੇ ਤੁਸੀਂ ਚਾਹੋ ਤਾਂ ਸਕੇਲ ਨੂੰ ਛੱਡ ਸਕਦੇ ਆ, ਸੈੱਟ ਸਕੁਅਰ ਨੂੰ ਬਹੁਤ ਅੱਛੀ ਤਰ੍ਹਾਂ ਪਕੜ ਲਓ। ਠੀਕ ਹੈ, ਪਕੜ ਕੇ ਤੁਸੀਂ ਹੁਣ ਕੀ ਆ, ਲਾਈਨ ਲਗਾਓ। ਠੀਕ ਹੈ, ਉਹ ਰੇਖਾ ਖਿੱਚੋ ਜਿਹੜੀ ਤੁਹਾਨੂੰ ਚਾਹੀਦੀ ਸੀਗੀ। ਆ ਲਓ ਜੀ, ਉਹ ਰੇਖਾ ਤੁਹਾਡੇ ਕੋਲ ਤਿਆਰ ਆ। ਉਹ ਜਿਹੜਾ ਬਿੰਦੂ ਆਪਾਂ ਲਿਆ ਵਾ, ਉਹ ਕਿਹੜਾ ਬਿੰਦੂ ਲੈ ਲਿਆ ਆਪਾਂ? ਏ ਬਿੰਦੂ ਲੈ ਲਿਆ, ਥੱਲੇ ਜਿੱਥੇ ਲਾਈਨ 'ਤੇ ਕੱਟਿਆ ਵਾ ਪੀ ਏ। ਤਾਂ ਹੁਣ ਤੁਸੀਂ 100% ਚੈੱਕ ਕਰ ਲਓ, ਤੁਹਾਡੇ ਕੋਲ ਡੀ ਹੈਗੀ ਆ, ਤਾਂ ਪੀ ਜਿਹੜਾ ਲਾਈਨ ਦੇ ਉੱਪਰ ਏ ਆ, ਇਹ ਲੰਬ ਹੋਏਗਾ, 90 ਡਿਗਰੀ 'ਤੇ ਹੋਏਗਾ। ਜੇ ਤੁਹਾਡਾ ਨਹੀਂ ਬਣਿਆ 90 ਡਿਗਰੀ ਦੇ ਉੱਤੇ, ਐਵੇਂ ਤੁਹਾਡਾ ਸਕੇਲ ਹਿੱਲਿਆ ਵਾ, ਜਾਂ ਤੁਹਾਡਾ ਸੈੱਟ ਸਕੁਅਰ ਸਹੀ ਤਰੀਕੇ ਨਾਲ ਸਰਕਿਆ ਨੀਗਾ, ਤੁਸੀਂ ਕੋਈ ਨਾ ਕੋਈ ਚੀਜ਼ ਹਿੱਲੀ ਹੈ ਤੁਹਾਡੀ, ਦੈਟਸ ਵਾਈ ਤੁਹਾਨੂੰ ਪ੍ਰੋਬਲਮ ਆਈ ਆ। ਅਦਰਵਾਈਜ਼ ਇਹ 100% 90 ਦਾ ਕੋਣ ਹੋਊਗਾ। ਤਾਂ ਤੁਹਾਨੂੰ ਵਧੀਆ ਲੱਗਿਆ ਹੋਏਗਾ ਵੀਡੀਓ, ਠੀਕ ਹੈ, ਕਿਸ ਤਰ੍ਹਾਂ ਇਹ ਬਾਰੇ ਬਣੇ ਹੋਏ ਆਪਣੇ ਕੋਲ। ਪਰ ਸਾਰਾ ਕੰਮ ਆਪਾਂ ਵੀਡੀਓ 'ਤੇ ਕਰਕੇ ਨਹੀਂ ਦਿਖਾ ਸਕਦੇ, ਕਿਉਂਕਿ ਆਪਾਂ ਨੂੰ ਤਾਂ ਪੇਪਰ ਦੇ ਵਿੱਚ ਕਰਕੇ ਹੀ ਦਿਖਾਉਣਾ ਪਏਗਾ। ਦੈਟਸ ਵਾਈ ਆਪਾਂ 100% ਪ੍ਰੈਕਟੀਕਲ ਕਰਕੇ ਦੇਖਾਂਗੇ ਜਾ ਕੇ। ਤਾਂ ਅੱਗੇ ਚੱਲਦੇ ਹਾਂ ਬੱਚੋ, ਠੀਕ ਹੈ, ਪ੍ਰੈਕਟੀਕਲ ਕਰਦੇ ਹਾਂ, ਆ ਜਾਓ ਜੀ। ਇੱਕ ਸਵਾਲ ਕਰਕੇ ਦੇਖਦੇ ਹਾਂ, ਤਾਂ ਧਿਆਨ ਦਿਓ ਸਵਾਲ ਵੱਲ, ਪੜ੍ਹ ਲਈਏ ਪਹਿਲਾਂ ਸਾਰੇ ਜਾਣੇ। ਹਮੇਸ਼ਾ ਕਿਹਾ ਜਾਂਦਾ ਕਿ ਕੁਸ਼ਚਨ ਜ਼ਰੂਰ ਚੰਗੀ ਤਰ੍ਹਾਂ ਪੜ੍ਹੋ। ਇੱਕ ਰੇਖਾਖੰਡ ਏ ਬੀ ਖਿੱਚੋ, ਇਸ ਉੱਤੇ ਕੋਈ ਬਿੰਦੂ ਐਮ ਅੰਕਿਤ ਕਰੋ, ਉੱਤੇ ਕਰਨਾ ਵਾ। ਐਮ ਤੋਂ ਹੋ ਕੇ ਇੱਕ ਏ ਬੀ ਉੱਤੇ ਲੰਬ ਫੁੱਟੇ ਅਤੇ ਪ੍ਰਕਾਰ ਦੁਆਰਾ, ਮੈਂ ਸੈੱਟ ਸਕੁਅਰ ਨਹੀਂ ਲਿਆ ਰਿਹਾ, ਫੁੱਟੇ ਅਤੇ ਪ੍ਰਕਾਰ। ਮੈਂ ਤੁਹਾਨੂੰ ਕਿਹਾ ਸੀ ਸੈੱਟ ਸਕੁਅਰ ਵਾਲੀ ਵਿਧੀ ਜਿਹੜੀ ਹੈਗੀ ਆ ਐਕਟੀਵਿਟੀ ਲਈ ਅੱਛੀ ਵਿਧੀ ਆ, ਪਰ ਕਈ ਵਾਰੀ ਬਿੰਦੂ ਉਰੇ ਪਰੇ ਦੂਰ ਹੋ ਸਕਦਾ ਤਾਂ ਪ੍ਰੋਬਲਮ ਹੁੰਦੀ ਹੈ, ਇਸ ਲਈ ਆਪਾਂ ਪ੍ਰਕਾਰ ਨਾਲ ਹੀ ਕਰਾਂਗੇ ਸਾਰੇ ਸਵਾਲ। ਓਕੇ ਜੀ, ਲੋ ਫੁੱਟਾ ਲੈ ਲਿਆ ਮੈਂ, ਅਤੇ ਇੱਕ ਰੇਖਾਖੰਡ ਏ ਬੀ ਖਿੱਚ ਲਿਆ, ਜਿਹੜਾ ਮਰਜ਼ੀ ਖਿੱਚ ਲਓ, ਕੋਈ ਰੌਲਾ ਨਹੀਂ ਹੈਗਾ, ਮੈਂ ਲੈ ਲਿਆ ਏ ਬੀ। ਠੀਕ ਆ, ਇਸ ਉੱਤੇ ਬਿੰਦੂ, ਉੱਤੇ ਦੀ ਗੱਲ ਫਿਰ ਉਹੀ ਹੈ, ਥੋੜ੍ਹਾ ਧਿਆਨ ਰੱਖਿਓ। ਕਈ ਬੱਚੇ ਸੋਚਦੇ ਆ ਉੱਤੇ ਇਹਨੂੰ ਕਹਿੰਦੇ ਆ, ਥੱਲੇ ਆ, ਨਹੀਂ ਬੇਟੂ, ਤਾਂ ਜੇ ਮੈਂ ਪੇਪਰ ਘੁੰਮਾ ਲਾ ਫਿਰ ਉਹ ਉੱਪਰ ਹੋ ਗਿਆ, ਨਹੀਂ। ਠੀਕ ਆ, ਉੱਪਰ ਦਾ ਮਤਲਬ ਕੀ ਹੈ ਆਪਣੇ ਕੋਲ, ਇਹਦੇ ਉੱਪਰ, ਇਸ ਉੱਤੇ ਕੋਈ ਬਿੰਦੂ ਐਮ ਲਓ, ਇਹਦੇ ਮੈਂ ਉੱਪਰ ਇੱਥੇ ਬਿੰਦੂ ਐਮ ਅੰਕਿਤ ਕਰ ਲਿਆ, ਬਿੰਦੂ ਐਮ ਅੰਕਿਤ ਕਰ ਲਓ। ਠੀਕ ਹੈ, ਇਸ ਉੱਤੇ ਬਿੰਦੂ ਕੀ ਆ, ਐਮ ਅੰਕਿਤ ਕਰੋ, ਇਸਦੇ ਉੱਪਰ ਕਰਨਾ ਵਾ। ਤਾਂ ਆਪਾਂ ਤਾਂ ਸਭ ਨੇ ਕੀਤਾ ਸੀ, ਹੁਣੇ ਦੇਖਿਆ ਸੀਗਾ, ਤਾਂ ਪਹਿਲਾ ਵੀਡੀਓ ਇਹੀ ਸੀਗਾ ਮੇਰਾ, ਜੇ ਉੱਪਰ ਬਿੰਦੂ ਹੋਵੇ। ਠੀਕ ਆ, ਜੇ ਉੱਪਰ ਨਹੀਂ ਵੀ ਹੋਊਗਾ, ਉਹ ਆਪਾਂ ਸੈੱਟ ਸਕੁਅਰ ਨਾਲ ਨਹੀਂ, ਪ੍ਰਕਾਰ ਨਾਲ ਹੀ ਕਰਾਂਗੇ ਬੇਟੇ। ਤਾਂ ਪਰ ਇਹਨੂੰ ਆਪਾਂ ਪਹਿਲਾਂ ਕਰਦੇ ਹਾਂ, ਕੁਛ ਅਰਧ ਵਿਆਸ ਖੋਲ ਲਓ, ਅਤੇ ਅਰਧ ਵਿਆਸ ਖੋਲ ਕੇ ਜਿਵੇਂ ਤੁਹਾਨੂੰ ਉੱਥੇ ਦੱਸਿਆ ਸੀ ਵੀਡੀਓ 'ਚ, ਐਮ 'ਤੇ ਰੱਖ ਕੇ ਅਰਧ ਵਿਆਸ ਵਾਲੀ ਚਾਪ ਲਗਾਓ। ਲਓ ਜੀ, ਰੈਡੀ ਹੈ ਮੇਰਾ ਅੱਧ ਵਿਆਸ 'ਤੇ ਚਾਪ, ਅਤੇ ਬਿੰਦੂ ਇੱਥੇ ਆਪਾਂ ਜਿੱਥੇ ਕੱਟੀ ਉਹਨੂੰ ਸੀ 'ਤੇ ਡੀ ਲੈ ਲੈਂਦੇ, ਸੀ 'ਤੇ ਡੀ ਦੋ ਬਿੰਦੂ ਲੈ ਲਏ। ਐਮ ਬਿੰਦੂ, ਪਹਿਲਾਂ ਮੈਂ ਏ ਬੀ ਇੱਕ ਰੇਖਾ ਖੰਡ ਲਿਆ, ਐਮ ਉੱਤੇ ਅੰਕਿਤ ਕੀਤਾ, ਉੱਪਰ ਲੈਣਾ ਸੀ ਐਮ, ਐਮ ਤੋਂ ਹੋ ਕੇ ਲੰਬ ਖਿੱਚਣਾ ਵਾ, ਐਮ ਤੋਂ ਏ ਬੀ 'ਤੇ ਲੰਬ ਖਿੱਚਣਾ ਵਾ। ਕੋਈ ਬੱਚਾ ਕਹਿ ਸਕਦਾ ਸਰ ਸੈੱਟ ਸਕੁਅਰ ਨਾਲ ਖਿੱਚ ਦਿੰਦੇ, ਠੀਕ ਹੈ, ਇਸ ਤਰ੍ਹਾਂ ਕਰਕੇ ਉਹ ਵੀ ਹੋ ਸਕਦਾ ਵਾ।
ਕੋਈ ਡੀ ਨਾਲ ਕਹਿ ਸਕਦਾ ਕਿ ਡੀ ਨਾਲ ਬਣਾ ਦਿੰਦੇ ਹਾਂ, ਉਹ ਵੀ ਬਣ ਜਾਏਗਾ ਬੇਟੇ, ਠੀਕ ਹੈ। ਬਟ ਤੁਹਾਨੂੰ ਉਹਨੇ ਕਿਹਾ ਪ੍ਰਕਾਰ ਨਾਲ, ਫੁੱਟੇ ਅਤੇ ਪ੍ਰਕਾਰ ਨਾਲ। ਸੋ ਫੁੱਟੇ ਦੇ ਪ੍ਰਕਾਰ ਨਾਲ ਕਰਨਾ। ਉਸ ਤੋਂ ਬਾਅਦ ਜਿਨ੍ਹਾਂ ਨੇ ਵੀਡੀਓ ਬਹੁਤ ਅੱਛੀ ਤਰ੍ਹਾਂ ਦੇਖਿਆ ਉਹਨਾਂ ਨੂੰ ਪਤਾ ਹੋਊਗਾ ਕਿ ਸੀ ਜਾਂ ਡੀ ਕਿਤੇ ਵੀ ਰੱਖ ਕੇ ਅੱਧ ਤੋਂ ਥੋੜ੍ਹਾ ਵੱਧ ਖੋਲ੍ਹ ਕੇ ਚਾਪ ਲਾਉਣੀ ਹੈ ਤੁਸੀਂ, ਠੀਕ ਹੈ। ਤੁਸੀਂ ਚਾਪ ਲਗਾਓ, ਮੈਂ ਅੱਧ ਤੋਂ ਥੋੜ੍ਹਾ ਵੱਧ ਖੋਲ੍ਹ ਕੇ ਚਾਪ ਲਗਾ ਰਿਹਾ। ਪਹਿਲੀ ਚਾਪ ਲੱਗ ਗਈ ਮੇਰੀ, ਬਟ ਜਿੰਨਾ ਅਰਧ ਵਿਆਸ ਖੋਲ੍ਹਿਆ ਯਾਦ ਰੱਖਿਓ, ਇਹਨੂੰ ਚੇਂਜ ਨਹੀਂ ਕਰਨਾ, ਉਨਾ ਹੀ ਰੱਖ ਕੇ ਸੀ 'ਤੇ ਰੱਖ ਕੇ ਚਾਪ ਲਗਾਓ। ਮੈਂ ਸੀ 'ਤੇ ਵੀ ਰੱਖ ਕੇ ਚਾਪ ਲਗਾਤੀ, ਡੀ 'ਤੇ ਵੀ ਰੱਖ ਕੇ ਚਾਪ ਲਗਾਤੀ, ਦੋਨਾਂ 'ਤੇ ਚਾਪ ਲਗਾਤੀ। ਇਹ ਚਾਪ ਲਗਾਉਣ ਤੋਂ ਬਾਅਦ ਜਿਹੜਾ ਬਿੰਦੂ ਇਹ ਆਇਆ ਉੱਪਰ, ਇਹਦਾ ਵੀ ਨਾਮ ਰੱਖ ਲਓ। ਕੀ ਨਾਮ ਰੱਖ ਸਕਦੇ ਹਾਂ? ਸੀ ਡੀ ਬਹੁਤ ਵੱਡੀ, ਏ ਬੀ ਸੀ, ਮੈਂ ਈ ਰੱਖ ਲਿਆ ਵੀ ਮੇਰਾ ਈ ਬਿੰਦੂ ਆਇਆ, ਜਿੱਥੇ ਦੋਨੋਂ ਕੱਟੀਆਂ ਚਾਪਾਂ। ਇਹ ਕਿਹੜਾ ਬਿੰਦੂ ਆ ਗਿਆ ਆਪਣੇ ਕੋਲ? ਈ ਬਿੰਦੂ ਆ ਗਿਆ, ਠੀਕ ਹੈ। ਓਕੇ, ਹੁਣ ਤੁਸੀਂ ਐਮ ਅਤੇ ਈ ਇਹਨਾਂ ਨੂੰ ਮਿਲਾਉਂਦੀ ਹੋਈ ਰੇਖਾ ਖਿੱਚੋ। ਇਹ ਮੇਰੀ ਆ ਗਈ ਆਪਣੇ ਕੋਲ। ਤਾਂ ਇਹ ਜਿਹੜਾ ਹੁਣ ਆਪਣੇ ਕੋਲ ਇਹ ਕੋਣ ਆਊਗਾ ਆਪਣੇ ਕੋਲ 100%, ਕਿਹੜਾ ਕੋਣ ਹੋਊਗਾ ਆਪਣੇ ਕੋਲ? ਸਮ ਕੋਣ ਹੋਊਗਾ, 90 ਡਿਗਰੀ ਦਾ ਕੋਣ ਹੋਊਗਾ, 90 ਡਿਗਰੀ ਦਾ ਕੋਣ ਹੋਊਗਾ। ਅਤੇ ਪਹਿਲਾਂ ਹੀ ਗੱਲ ਹੋਈ ਸੀ ਆਪਣੇ ਕੋਲ, ਜੇ ਇਹ ਕੋਣ 90 ਡਿਗਰੀ ਦਾ ਹੋਵੇ, ਸਮ ਕੋਣ ਹੋਵੇ, ਇਟ ਮੀਨਸ ਇਹ ਜਿਹੜੀ ਵੀ ਲਾਈਨ ਆਪਾਂ ਖਿੱਚੀ ਆ, ਇਹ ਏ ਬੀ ਦੇ ਉੱਪਰ ਲੰਬ ਰੇਖਾ ਵਾ। ਏ ਬੀ ਉੱਪਰ ਕੀ ਆ ਬੇਟੇ ਆਪਣੇ ਕੋਲ? ਇਹ ਲੰਬ ਰੇਖਾ ਹੈ। ਸੋ ਆਪਾਂ ਪਹਿਲਾਂ ਸਵਾਲ ਕਰਕੇ ਦੇਖਿਆ, ਜੋ ਤੁਸੀਂ ਵੀਡੀਓ 'ਚ ਵੀ ਦੇਖਿਆ ਸੀਗਾ, ਕਿ ਕੋਈ ਰੇਖਾ ਖੰਡ ਲੈਣਾ ਵਾ, ਜਿੱਦਾਂ ਮਰਜ਼ੀ ਹੋ ਸਕਦਾ, ਉਹਦੇ ਉੱਪਰ ਬਿੰਦੂ ਹੋਵੇ। ਜਿਵੇਂ ਐੱਮ ਉਹਦੇ ਉੱਪਰ ਸੀਗਾ, ਤਾਂ ਐੱਮ ਉੱਪਰ ਲੈ ਕੇ ਸਭ ਤੋਂ ਪਹਿਲਾਂ ਕੰਮ ਕੀ ਕੀਤਾ ਸੀਗਾ? ਸਭ ਦੇ ਸਾਰੇ ਬੱਚਿਆਂ ਨੂੰ ਯਾਦ ਹੋਏਗਾ ਕਿ ਕੁਛ ਅਰਧ ਵਿਆਸ ਲੈ ਕੇ ਆਪਾਂ ਐੱਮ 'ਤੇ ਰੱਖ ਕੇ ਚਾਪ ਲਗਾਈ ਪੂਰੀ ਫੁੱਲ, ਜਿਹਨੇ ਏ ਬੀ ਨੂੰ ਦੋ ਬਿੰਦੂਆਂ 'ਤੇ ਕੱਟਿਆ, ਸੀ ਅਤੇ ਡੀ 'ਤੇ ਕੱਟਿਆ। ਉਸ ਤੋਂ ਬਾਅਦ ਸੀ 'ਤੇ ਅਤੇ ਡੀ 'ਤੇ ਥੋੜ੍ਹਾ ਅੱਧ ਵਿਆਸ ਤੋਂ ਵੱਧ ਖੋਲ੍ਹ ਕੇ ਆਪਾਂ ਦੋ ਚਾਪਾਂ ਲਗਾਈਆਂ। ਉਹ ਚਾਪਾਂ ਜਿੱਥੇ ਕੱਟੀਆਂ ਉਸ ਨੂੰ ਆਪਾਂ ਈ ਬਿੰਦੂ ਲਿਆ, ਐਂਡ ਈ ਬਿੰਦੂ ਅਤੇ ਐਮ ਬਿੰਦੂ ਨੂੰ ਆਪਾਂ ਮਿਲਾਇਆ। ਅਤੇ ਮਿਲਾਉਣ ਤੋਂ ਬਾਅਦ ਜਿਹੜੀ ਇਹ ਲਾਈਨ ਬਣੀ, ਜਿਹੜਾ ਇਹ ਲਾਈਨ ਸੈਗਮੈਂਟ ਜਾਂ ਲਾਈਨ ਕਹਿ ਲਓ ਆਪਣੇ ਕੋਲ, ਠੀਕ ਆ, ਲਾਈਨ ਸੈਗਮੈਂਟ ਜਾਂ ਰੇ ਵੀ ਕਹਿ ਸਕਦੇ, ਇਹ ਜਿਹੜੀ ਬਣੀ ਹੈ ਆਪਣੇ ਕੋਲ, ਇਹ ਏ ਬੀ ਦੇ ਉੱਪਰ ਲੰਬ ਰੇਖਾ ਹੋਏਗੀ, 90 ਦਾ ਕੋਣ ਬਣਾਏਗੀ, ਠੀਕ ਹੈ। ਸੋ ਇਹ ਪਹਿਲਾ ਵੀਡੀਓ ਸੀ ਆਪਣਾ, ਐੱਮ ਉੱਪਰ ਹੋਵੇ ਤਾਂ ਕਿਸ ਤਰ੍ਹਾਂ ਬਣਾਉਣਾ। ਆਪਾਂ ਅਗਲਾ ਦੇਖਦੇ ਹਾਂ, ਜੇ ਉੱਪਰ ਨਾ ਹੋਵੇ, ਠੀਕ ਹੈ, ਨੈਕਸਟ ਸਮ ਦੇਖਦੇ, ਧਿਆਨ ਦਿਓ। ਇੱਕ ਰੇਖਾ ਖੰਡ ਪੀ ਕਿਊ ਖਿੱਚੋ, ਕੋਈ ਬਿੰਦੂ ਆਰ ਲਓ ਜੋ ਪੀ ਕਿਊ ਉੱਪਰ ਨਾ ਹੋਵੇ, ਠੀਕ ਹੈ। ਹੁਣ ਬਿੰਦੂ ਉੱਪਰ ਨਾ ਹੋਵੇ, ਠੀਕ ਹੈ, ਥੱਲੇ ਵੀ ਮਤਲਬ ਉਸ ਲਾਈਨ ਦੇ ਉੱਪਰ ਨਹੀਂ ਹੋਣਾ ਚਾਹੀਦਾ, ਹੋਰ ਕਿਤੇ ਵੀ ਹੋ ਸਕਦਾ। ਸੋ ਦੇਖੋ ਜੀ, ਆਪਾਂ ਬਣਾਉਂਦੇ ਹਾਂ, ਕੋਈ ਰੇਖਾ ਖੰਡ ਖਿੱਚ ਲਓ ਪੀ ਕਿਊ, ਪਲੱਸ ਡਰਾ ਦਾ ਪੀ ਕਿਊ, ਮੈਂ ਪੀ ਕਿਊ ਡਰਾ ਕਰ ਲਿਆ। ਹੁਣ ਉਹ ਬਿੰਦੂ ਕਹਿੰਦਾ ਰੇਖਾ ਦੇ ਉੱਪਰ ਨਹੀਂ ਹੈਗਾ, ਇੱਥੇ ਨਹੀਂ ਹੈਗਾ, ਬਿਲਕੁਲ ਉੱਪਰ ਕਿਤੇ ਰੇਖਾ ਦੇ, ਇੱਥੇ ਲੈਂਦੇ ਉਹ ਬਿੰਦੂ, ਮੈਂ ਆਰ ਬਿੰਦੂ ਲਿਆ, ਉਹ ਰੇਖਾ ਦੇ ਉੱਪਰ ਨਹੀਂ ਹੈਗਾ। ਸੋ ਇਹ ਸਾਰਿਆਂ ਨੇ ਵੀਡੀਓ ਦੇਖਿਆ, ਸੈੱਟ ਸਕੁਅਰ ਵਿਧੀ ਨਾਲ ਆਪਾਂ ਸੈੱਟ ਸਕੁਅਰ ਲਿਆ ਸੀਗਾ, ਤਾਂ ਉਹ ਸਾਰਿਆਂ ਬੱਚਿਆਂ ਨੇ ਦੇਖਿਆ ਸੀਗਾ ਕਿਸ ਤਰ੍ਹਾਂ ਆਪਾਂ ਸੈੱਟ ਸਕੁਅਰ ਨੂੰ ਲੈ ਕੇ ਇਸ ਤਰ੍ਹਾਂ ਰੱਖ ਕੇ, ਠੀਕ ਹੈ, ਅਤੇ ਸਕੇਲ ਨਾਲ ਸਰਕਾ ਕੇ ਆਪਾਂ ਕੀਤਾ ਸੀ, ਸਕੇਲ ਨਾਲ ਸਰਕਾ ਕੇ ਆਪਾਂ ਕੀਤਾ ਸੀਗਾ। ਪਰ ਆਪਾਂ ਹੁਣ ਇਸ ਵਿਧੀ ਨਾਲ ਨਹੀਂ ਕਰਾਂਗੇ, ਕਿਉਂਕਿ ਕਾਰਨ ਕਿਹਾ, ਮੈਂ ਬਿੰਦੂ ਬਹੁਤ ਨੇੜੇ ਲਿਆ, ਸੈੱਟ ਸਕੁਅਰ ਬਹੁਤ ਛੋਟਾ ਹੁੰਦਾ, ਜੇ ਬਿੰਦੂ ਕਿਸੇ ਨੇ ਬਹੁਤ ਦੂਰ ਲੈ ਲਿਆ, ਸੈੱਟ ਸਕੁਅਰ ਨੇ ਉੱਥੇ ਤੱਕ ਪਹੁੰਚਣਾ ਹੀ ਨੀਗਾ, ਠੀਕ ਹੈ। ਦੈਟਸ ਵਾਈ ਆਪਾਂ ਪ੍ਰਕਾਰ ਵਿਧੀ ਨਾਲ ਕਰਕੇ ਦੇਖਦੇ ਹਾਂ। ਧਿਆਨ ਦਿਓ ਬੱਚੇ, ਕਿਉਂਕਿ ਵੀਡੀਓ 'ਚ ਨਹੀਂ ਸੀਗਾ, ਸੋ ਗਲਤੀ ਨਾ ਹੋਵੇ। ਮੈਂ ਆਰ 'ਤੇ ਰੱਖ ਕੇ ਇੱਕ ਚਾਪ ਲਗਾ ਰਿਹਾ, ਥੋੜ੍ਹੀ ਲਾਈਨ ਤੋਂ ਦੂਰ ਵਾਲੀ ਚਾਪ, ਇਸ ਤਰ੍ਹਾਂ ਇਹ ਰੱਖਿਆ ਜੀ ਆਰ 'ਤੇ, ਆ ਲਗਾ ਲਈ, ਠੀਕ ਹੈ, ਆਰ ਤੋਂ ਰੱਖ ਕੇ ਚਾਪ ਲਗਾ ਲਈ। ਜਿਹਨੇ ਪੀ ਕੇ ਉਹਨੂੰ ਕੱਟਿਆ, ਦੋ ਬਿੰਦੂਆਂ 'ਤੇ ਕੱਟਿਆ, ਉਹਨਾਂ ਬਿੰਦੂਆਂ ਨੂੰ ਮਾਰਕ ਕਰ ਲਈ ਇੱਕ ਵਾਰੀ, ਕਿਹੜੇ ਕਿਹੜੇ ਨਾਮ ਰੱਖ ਲਈ, ਠੀਕ ਹੈ, ਐਕਸ ਵਾਈ ਰੱਖ ਦਿੰਦੇ, ਚਲੋ ਐਕਸ ਅਤੇ ਵਾਈ, ਠੀਕ ਹੈ, ਐਕਸ ਵਾਈ ਦੋ ਨਾਮ ਰੱਖ ਲਏ। ਤਾਂ ਆਰ 'ਤੇ ਰੱਖ ਕੇ ਇੱਕ ਚਾਪ ਲਗਾਈ, ਅਰਧ ਵਿਆਸ ਵੱਧ ਤੋਂ ਚਾਪ ਲਗਾਈ, ਅਤੇ ਉਹ ਚਾਪ ਜਿਹੜੀ ਆ ਉਹ ਪੀ ਕਿਊ ਨੂੰ, ਜੋ ਤੁਹਾਡਾ ਗਿਵਨ ਲਾਈਨ ਸੈਗਮੈਂਟ ਸੀਗਾ, ਉਹਨੂੰ ਦੋ ਬਿੰਦੂਆਂ 'ਤੇ ਕੱਟ ਗਈ, ਐਕਸ ਅਤੇ ਵਾਈ। ਤਾਂ ਹੁਣ ਆਪਾਂ ਲੰਬ ਖਿੱਚਣਾ, ਤਾਂ ਐਂ ਕਰੋ, ਜਿੰਨਾ ਖੁੱਲ੍ਹਿਆ ਹੋਇਆ ਚਾਹੇ ਥੋੜ੍ਹਾ ਵੱਧ ਖੋਲ੍ਹ ਲਓ, ਤੁਹਾਡੀ ਇੱਛਾ, ਠੀਕ ਹੈ ਨਾ। ਇਹ ਰੱਖ ਕੇ ਮੈਂ ਪਹਿਲਾਂ ਐਕਸ 'ਤੇ ਰੱਖ ਕੇ ਚਾਪ ਲਾ ਰਿਹਾ, ਫਿਰ ਮੈਂ ਵਾਈ 'ਤੇ ਰੱਖ ਕੇ ਚਾਪ ਲਾ ਰਿਹਾ, ਐਕਸ 'ਤੇ ਰੱਖ ਕੇ ਅਤੇ ਵਾਈ 'ਤੇ ਰੱਖ ਕੇ ਚਾਪ ਲਗਾ ਰਿਹਾ। ਕੋਈ ਬੱਚਾ ਕਹਿੰਦਾ ਤੁਸੀਂ ਇਸ ਸਾਈਡ ਲਗਾਈ ਹੈ ਸਰ, ਥੋੜ੍ਹਾ ਵੱਧ ਖੋਲ੍ਹ ਕੇ ਇੱਧਰ ਲਗਾ ਲੈਂਦੇ, ਇੱਕੋ ਗੱਲ ਆ ਬੇਟੇ, ਤੁਸੀਂ ਉਹ ਤੁਹਾਡੇ ਜਿਹੜੇ ਪਾਸੇ ਮਰਜ਼ੀ ਚਾਪ ਲਗਾ ਸਕਦੇ ਹੋ। ਬਟ ਜੇ ਤੁਸੀਂ ਆਰ ਵਾਲੀ ਸਾਈਡ 'ਤੇ ਲਗਾਉਣੀ ਹੈ, ਥੋੜ੍ਹੀ ਵੱਧ ਖੋਲ੍ਹ ਲਿਓ, ਤਾਂ ਕਿ ਆਰ ਨਾਲ ਉੱਥੇ ਵਿੱਚ ਕੋਇਨਸਾਈਡ ਨਾ ਹੋ ਜਾਏ ਕਿਤੇ, ਠੀਕ ਹੈ। ਸੋ ਮੈਂ ਦੂਸਰੀ ਸਾਈਡ ਲੈ ਲਈ, ਤੁਸੀਂ ਉਸ ਸਾਈਡ ਵੀ ਲੈ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ। ਤਾਂ ਇਹ ਜਿੱਥੇ ਕੱਟੀਆਂ ਹਨ ਦੋਨੋਂ ਚਾਪਾਂ ਆਪਸ 'ਚ,
ਇਸ ਦਾ ਨਾਂ ਰੱਖ ਲੈਂਦੇ ਹਾਂ, ਕੀ ਨਾਂ ਰੱਖ ਲਈਏ ਆਪਣੇ ਕੋਲ, ਚਲੋ ਉਹ ਰੱਖ ਲੈਂਦੇ ਹਾਂ, ਠੀਕ ਵੀ ਉਹ, ਸੋ ਉਹ ਨੇਮ ਰੱਖ ਲਿਆ। ਸੋ ਇਹ ਦੋਨੋਂ 'ਚ ਆਪਾਂ ਕੱਟੀਆਂ ਜਾ ਚੁੱਕੀਆਂ, ਹੁਣ ਨਾਮ ਉਹ ਆ ਚੁੱਕਾ ਆਪਣੇ ਕੋਲ, ਮਿਲਾ ਦਈਏ ਜੀ ਆਪਸ 'ਚ। ਆਰ ਅਤੇ ਉਹ ਨੂੰ ਮੈਂ ਆਪਸ 'ਚ ਮਿਲਾ ਰਿਹਾ, ਆਰ ਅਤੇ ਉਹ ਨੂੰ ਆਪਸ 'ਚ ਮਿਲਾਤਾ। ਆਰ ਅਤੇ ਉਹ ਨੂੰ ਆਪਸ 'ਚ ਮਿਲਾਉਣ ਤੋਂ ਬਾਅਦ ਹੁਣ ਪੀ ਕੇ ਉਹਦੇ ਉੱਪਰ ਜਿਹੜਾ ਵੀ ਆਪਾਂ ਬਣਾਇਆ ਹੈ ਆਪਣੇ ਕੋਲ, ਅਤੇ ਆਹ ਜਿਹੜਾ ਬਿੰਦੂ ਆ, ਮੰਨ ਲਓ ਇਹਨੂੰ ਵੀ ਆਪਾਂ ਕੋਈ ਨਾਮ ਦੇ ਦਿੰਦੇ ਹਾਂ, ਆਪਣੇ ਕੋਲ ਇਸ ਟਾਈਮ ਏ ਫ੍ਰੀ ਆ, ਸੋ ਏ ਲੈ ਲੈਂਦੇ ਹਾਂ। ਸੋ ਪਰ ਹੁਣ ਜਿਹੜਾ ਇਹ ਆਪਸ 'ਚ ਦੋਨੋਂ ਕੱਟੇ ਆ, ਜਿਹੜਾ ਇਹ ਲੰਬ ਮੈਂ ਜਿਹੜਾ ਮੈਂ ਖਿੱਚੀ ਆ ਲਾਈਨ, ਅਤੇ ਪੀ ਕਿਊ ਆ, ਤਾਂ ਇਹ ਇੱਥੇ ਕਿਹੜਾ ਕੋਣ ਬਣਾਏਗੀ ਆਪਣੇ ਕੋਲ, 90 ਡਿਗਰੀ ਦਾ ਕੋਣ ਬਣਾਏਗੀ, 90 ਦਾ। ਚੈੱਕ ਕਰ ਸਕਦੇ ਹੋ ਤੁਸੀਂ, ਸੈਟ ਸਕੁਅਰ ਵੀ ਤੁਹਾਡੇ ਕੋਲ ਹੈਗਾ, ਡੀ ਵੀ ਹੈਗੀ ਆ, ਤੁਸੀਂ 100% ਚੈੱਕ ਕਰ ਸਕਦੇ ਹੋ ਕਿ ਵਾਕਈ ਇਹ 90 ਦਾ ਕੋਣ ਬਣਿਆ ਕਿ ਨਹੀਂ ਬਣਿਆ। ਜੇ 90 ਦਾ ਕੋਣ ਨਹੀਂ ਬਣਦਾ, ਇੱਟ ਮੀਨ ਤੁਹਾਡੀ ਪ੍ਰਕਾਰ ਢਿੱਲੀ ਹੈ, ਸਕੇਲ ਹਿੱਲ ਰਿਹਾ ਹੈ, ਤੁਸੀਂ ਚੰਗੀ ਤਰ੍ਹਾਂ ਅੱਧ ਵੈਸ ਪ੍ਰੋਪਰ ਨਹੀਂ ਲੈ ਰਹੇ ਹੈਗੇ, ਠੀਕ ਆ। ਅਦਰਵਾਈਜ਼ ਕਦੇ ਵੀ ਨਹੀਂ ਹੋ ਸਕਦਾ ਕਿ ਇਹ ਲੰਬ ਰੇਖਾਵਾਂ ਨਾ ਹੋਣ। ਹੁਣ ਜਿਵੇਂ ਮੈਂ ਸਕੈਚ ਪੈਨ ਨਾਲ ਲੈ ਰਿਹਾ, ਤਾਂ ਕਈ ਵਾਰੀ ਇਹ ਬਹੁਤ ਮੋਟਾ ਵਾ ਬਿੰਦੂ, ਇੱਧਰ ਇੱਧਰ ਥੋੜ੍ਹਾ ਹਿੱਲ ਸਕਦਾ, ਸੋ ਹੋ ਸਕਦਾ 90 ਦਾ ਪ੍ਰੋਪਰ ਨਾ ਬਣੇ, ਪਰ ਜੇ ਤੁਹਾਡੀ ਪ੍ਰਕਾਰ ਬਹੁਤ ਟਾਈਟ ਆ, ਚੰਗੀ ਤਰ੍ਹਾਂ ਵਾ, ਠੀਕ ਆ, ਸਕੇਲ ਤੁਹਾਡਾ ਪ੍ਰੋਪਰ ਆ, ਅਤੇ ਤੁਸੀਂ ਟਿਪ ਪੂਰੀ ਪੈਨਸਲ ਦੀ ਬਣਾਈ ਹੋਈ ਆ, ਤਾਂ ਇਹ ਤੁਹਾਡੀ ਐਕੂਰੇਸੀ ਪਿੰਨ ਪੁਆਇੰਟ ਹੋਏਗੀ, 100% ਹੋਏਗਾ, ਲੰਬ ਰੇਖਾਵਾਂ ਹੀ ਤੁਹਾਡੇ ਕੋਲ ਆਉਣਗੀਆਂ, ਠੀਕ ਹੈ ਜੀ। ਤਾਂ ਇਹਦੇ ਨਾਲ ਦਾ ਇੱਕ ਹੋਰ ਸਵਾਲ ਕਰਕੇ ਦੇਖਦੇ ਹਾਂ ਥੋੜ੍ਹਾ ਜਿਹਾ। ਲਓ ਜੀ, ਇੱਕ ਆ ਸਮ ਤੁਹਾਡੀ ਐਕਸਰਸਾਈਜ਼ ਦੇ ਸਮ। ਸੋ ਇੱਕ ਰੇਖਾ ਐਲ ਖਿੱਚੋ, ਕੋਈ ਰੇਖਾ ਐਲ ਖਿੱਚੋ, ਉਸ ਉੱਤੇ ਬਿੰਦੂ ਐਕਸ ਲਓ। ਪਹਿਲਾਂ ਆਪਾਂ ਐਲ ਰੇਖਾ ਖਿੱਚ ਲਈਏ, ਜਿਵੇਂ ਮੈਂ ਵੀਡੀਓ 'ਚ ਖਿੱਚੀ ਹੋਈ ਸੀਗੀ, ਰੇਖਾ ਲੈ ਲਈ ਜੀ ਐਲ, ਰੇਖਾ ਕਿਹਾ ਤਾਂ ਐਰੋ ਮਾਰਕ ਕਰ ਲੈਂਦੇ, ਐਲ ਰੇਖਾ, ਠੀਕ ਆ। ਉਸ ਉੱਤੇ ਇੱਕ ਬਿੰਦੂ ਐਕਸ ਲਓ, ਠੀਕ ਹੈ, ਉਸ ਉੱਤੇ ਬਿੰਦੂ ਐਕਸ ਲੈ ਲਿਆ, ਉੱਤੇ ਕਿਹਾ ਉਹਨਾਂ ਨੇ ਤਾਂ ਐਕਸ ਬਿੰਦੂ ਲੈ ਲਿਆ। ਉਹ ਕਹਿੰਦਾ ਐਕਸ ਤੋਂ ਹੋ ਕੇ ਰੇਖਾ ਉੱਤੇ ਲੰਬ ਖਿੱਚੋ, ਤਾਂ ਉਹ ਤਾਂ ਫਿਰ ਇਹੀ ਪਹਿਲਾ ਸਵਾਲ ਹੀ ਹੋ ਗਿਆ ਸਾਡਾ, ਜਿਹੜਾ ਆਪਾਂ ਕੀਤਾ ਸੀਗਾ, ਠੀਕ ਹੈ, ਸੋਰੀ, ਆਪਾਂ ਜਿਹੜਾ ਕੀਤਾ ਸੀਗਾ, ਇੱਕ ਮਿੰਟ ਮੈਂ ਪੇ ਕਰ ਲਓ, ਦਿਸ ਵਨ, ਇਹ ਹੋ ਗਿਆ ਆਪਣੇ ਕੋਲ। ਸੋ ਇਹ ਆਪਾਂ ਕਰ ਲਈਏ ਇਹਨੂੰ ਸਵਾਲ ਨੂੰ ਫਿਰ ਦੁਬਾਰਾ ਐਕਸ ਦੇ ਉੱਪਰ ਰੱਖ ਕੇ। ਸੋ ਪਹਿਲਾ ਵੀਡੀਓ ਸੀ ਸਾਡਾ, ਕੀ ਕਿਹਾ ਸੀ ਆਪਾਂ, ਬਹੁਤ ਸਾਰੇ ਬੱਚਿਆਂ ਨੇ ਕਰਨਾ ਵੀ ਸ਼ੁਰੂ ਕਰਤਾ ਹੋ ਮੇਰੇ ਤੋਂ ਪਹਿਲਾਂ, ਕਿ ਅਰਧ ਵਿਆਸ, ਖੁਸ਼ ਅਰਧ ਵਿਆਸ ਦੀ ਖੋਲ੍ਹ ਲਓ ਆਪਣੇ ਕੋਲ ਪ੍ਰਕਾਰ, ਅਤੇ ਇਹ ਲੈ ਕੇ ਮੈਂ ਇਹ ਬਣਾ ਲਿਆ। ਲਓ ਜੀ, ਸਭ ਨੂੰ ਇਹ ਯਾਦ ਹੋਏਗਾ, ਪਹਿਲੇ ਸਵਾਲ 'ਚ ਆਪਾਂ ਇਹੀ ਕੀਤਾ, ਪਹਿਲਾ ਵੀਡੀਓ ਵੀ ਸਾਡਾ ਇਹੀ ਹੈ। ਸੋ ਉਹ ਐਲ ਰੇਖਾ ਨੂੰ ਦੋ ਥਾਂ 'ਤੇ ਕੱਟ ਗਿਆ, ਉਹਨਾਂ ਦੇ ਨਾਮ ਰੱਖ ਲਏ ਮੈਂ ਏ ਅਤੇ ਬੀ। ਉਸ ਤੋਂ ਬਾਅਦ ਕੀ ਕੀਤਾ ਜੀ, ਸ਼ਾਬਾਸ਼, ਬਿਲਕੁਲ ਸਹੀ ਬੱਚਿਆਂ ਨੇ ਪਹਿਚਾਣ ਲਿਆ ਹੋਏਗਾ, ਕਿ ਥੋੜ੍ਹਾ ਅੱਧ ਤੋਂ ਵੱਧ ਖੋਲ੍ਹ ਕੇ ਸਰ ਏ 'ਤੇ ਰੱਖ ਕੇ ਚਾਪ ਲਗਾਓ, ਅਤੇ ਬੀ 'ਤੇ ਰੱਖ ਕੇ ਚਾਪ ਲਗਾਓ, ਸੇਮ ਓਨਾ ਹੀ ਅੱਧ ਵਿਆਸ। ਜੇ ਤੁਹਾਡਾ ਇਹ ਘੱਟ ਵੱਧ ਗਿਆ, ਤੁਹਾਡੀ ਪ੍ਰਕਾਰ ਢਿੱਲੀ ਜਾਂ ਤੁਸੀਂ ਰੱਖਣ ਲੱਗਿਆ ਹਿੱਲ ਗਈ, ਤਾਂ ਕਦੇ ਵੀ 90 ਦਾ ਕੋਣ ਨਹੀਂ ਆ ਸਕਦਾ, ਕਦੇ ਵੀ ਲੰਬ ਰਖਾਵਾਂ ਨਹੀਂ ਹੋ ਸਕਦਾ। ਸੋ ਇਹ ਯਾਦ ਰੱਖਣਾ ਹਰ ਬੱਚੇ ਨੇ, ਠੀਕ ਹੈ। ਸੋ ਮੈਂ ਰੱਖਿਆ ਐਕਸ ਦੇ ਉੱਪਰ, ਇਹ ਜਿਹੜਾ ਆਇਆ ਇਹਨੂੰ ਆਪਾਂ ਸੀ ਲੈ ਲੈਂਦੇ, ਠੀਕ ਹੈ। ਸੀ ਅਤੇ ਐਕਸ ਨੂੰ ਮੈਂ ਮਿਲਾ ਰਿਹਾ ਆਪਸ 'ਚ, ਸੀ ਅਤੇ ਐਕਸ ਨੂੰ ਮੈਂ ਆਪਸ 'ਚ ਮਿਲਾ ਰਿਹਾ। ਆਲੋ ਜੀ, ਸੀ ਅਤੇ ਐਕਸ ਨੂੰ ਆਪਸ 'ਚ ਮਿਲਾਤਾ। ਇਹ ਸੀ ਅਤੇ ਐਕਸ ਨੂੰ ਆਪਸ 'ਚ ਮਿਲਾਉਣ ਤੋਂ ਬਾਅਦ ਹੁਣ ਆਪਣੇ ਕੋਲ ਪਹਿਲੀ ਚੀਜ਼ ਪ੍ਰਾਪਤ ਹੋ ਚੁੱਕੀ ਹੈ। ਐਲ ਉੱਤੇ ਕੋਈ ਐਲ ਖਿੱਚੀ, ਉੱਤੇ ਐਕਸ ਲਿਆ, ਐਕਸ ਤੋਂ ਹੋ ਕੇ ਐਲ ਉੱਤੇ ਇੱਕ ਲੰਬ ਖਿੱਚਣਾ ਵਾ, ਉਹ ਵੀ ਮੈਂ ਖਿੱਚ ਲਿਆ ਹੁਣ, ਠੀਕ ਹੈ। ਉਹ ਜਿਹੜਾ ਪੁਆਇੰਟ ਆ, ਐਕਸ ਵਾਈ ਕਿਹਾ ਸੀ ਉਹਨੇ, ਤਾਂ ਆਪਾਂ ਉਹਨੂੰ ਐਕਸ ਵਾਈ ਆ ਵਾਈ ਪੁਆਇੰਟ ਹੀ ਲੈ ਲੈਂਦੇ, ਕਿਉਂਕਿ ਉਹਨੇ ਪਹਿਲਾਂ ਹੀ ਮੈਂਸ਼ਨ ਕੀਤਾ ਹੈ। ਸੋ ਮੈਂ ਵਾਈ ਵੀ ਲੈ ਲਿਆ ਇਹਨੂੰ, ਓਕੇ ਜੀ। ਸੀ ਨਹੀਂ ਲੈਂਦੇ ਕਿਉਂਕਿ ਮੈਂਸ਼ਨ ਸੀਗਾ, ਵਾਈ ਤੋਂ ਐਕਸ ਵਾਈ ਉੱਪਰ ਲੰਬ ਖਿੱਚਣਾ। ਹੁਣ ਆਹ ਜਿਹੜਾ ਵਾਈ ਪੁਆਇੰਟ ਆ ਗਿਆ, ਇੱਥੇ ਫਿਰ ਲੰਬ ਖਿੱਚਣਾ। ਸੋ ਕੰਪਲੀਕੇਸ਼ਨ ਆਏਗੀ, ਥੋੜ੍ਹਾ ਧਿਆਨ ਦਿਓ ਸਾਰੇ ਜਣੇ। ਲੰਬ ਖਿੱਚਣਾ ਮਤਲਬ ਇਹ ਬਿੰਦੂ ਰੇਖਾ ਦੇ ਉੱਤੇ ਆ, ਕੋਈ ਹੁਣ ਜਿਹੜੀ ਐਕਸ ਵਾਈ ਅਲੱਗ ਆ ਉੱਤੇ ਆ, ਸੋ ਸੇਮ ਚੱਲੇਗਾ ਉਹ ਸੇਮ। ਮੈਂ ਇੱਥੇ ਰੱਖ ਕੇ ਕੁਛ ਅਰਧ ਵਿਆਸ ਨਾਲ ਖੋਲ੍ਹ ਕੇ ਚਾਪ ਲਾ ਰਿਹਾ। ਆਲੋ ਜੀ, ਬਿਲਕੁਲ ਸੇਮ ਉਹੀ ਸਵਾਲ ਹੋ ਗਿਆ, ਡਬਲ ਸਮ ਹੋ ਗਿਆ ਤੁਹਾਡੇ ਕੋਲ। ਹੁਣ ਵਾਈ 'ਤੇ ਰੱਖ ਕੇ ਉਹ ਤੁਹਾਨੂੰ ਦੁਬਾਰਾ ਕਹਿ ਰਿਹਾ ਵਾ ਕਿ ਇਹੀ ਸਵਾਲ ਤੁਸੀਂ ਰਿਪੀਟ ਕਰੋ ਜੋ ਤੁਸੀਂ ਪਹਿਲਾਂ ਕੀਤਾ। ਤਾਂ ਵਾਈ 'ਤੇ ਰੱਖ ਕੇ ਮੈਂ ਅਰਧ ਵਿਆਸ ਕੁਛ ਖੋਲ੍ਹ ਕੇ ਉਹ ਦੋ ਬਿੰਦੂਆਂ 'ਤੇ ਕੱਟ ਕੇ, ਪਹਿਲਾਂ ਹੀ ਮੇਰਾ ਬਹੁਤ ਜ਼ਿਆਦਾ ਹੌਚ ਪਹੁੰਚ ਹੋਇਆ, ਤਾਂ ਮੈਂ ਬਿੰਦੂਆਂ ਦਾ ਨਾਲ ਹੀ ਰੱਖ ਰਿਹਾ, ਤਾਂ ਤੁਸੀਂ ਆਪਣਾ ਪੈਨਸਿਲ ਨਾਲ ਰੱਖ ਲਿਓ ਛੋਟਾ ਕਰਕੇ, ਚਲੋ ਰੱਖ ਲੈਂਦੇ। ਸੋ ਮੈਂ ਇੱਥੇ ਸੀ ਲੈ ਲਿਆ ਮੰਨ ਲਓ, ਅਤੇ ਇੱਥੇ ਡੀ ਲੈ ਲਿਆ, ਠੀਕ ਹੈ, ਦੋ ਬਿੰਦੂ ਲੈ ਲਏ। ਹੁਣ ਸੀ 'ਤੇ ਰੱਖ ਕੇ ਕੁਛ ਜ਼ਿਆਦਾ ਅਰਧ ਵਿਆਸ ਤੋਂ ਖੋਲ੍ਹ ਕੇ ਸੀ 'ਤੇ ਰੱਖ ਕੇ ਚਾਪ ਲਗਾ ਰਿਹਾ, ਅਤੇ ਡੀ 'ਤੇ ਰੱਖ ਕੇ ਚਾਪ ਲਗਾ। ਇੱਕ ਹੀ ਸਵਾਲ ਤੁਹਾਨੂੰ ਇੱਕੋ ਸਵਾਲ 'ਚ ਦੋ ਵਾਰ ਕਰਨਾ ਪੈ ਗਿਆ, ਮਤਲਬ ਜੇ ਬਿੰਦੂ ਲਾਈਨ ਦੇ ਉੱਪਰ ਹੋਵੇ, ਉਹੀ ਬਿੰਦੂ ਜਿਹੜਾ ਲਾਈਨ ਦੇ ਉੱਪਰ ਹੈ, ਉਸੇ ਬਿੰਦੂ ਤੋਂ ਪਹਿਲਾਂ ਤੁਹਾਨੂੰ ਲੰਬ ਖਿੱਚਣਾ ਪੈ ਗਿਆ, ਹੁਣ ਉਸੇ ਬਿੰਦੂ ਤੋਂ ਤੁਹਾਨੂੰ
फिर उस तरह लाइन के उत्ते एक बिंदु है वो तो फिर लंब खिंचना पै गया। होर कुछ नहीं बेटा, एक सवाल चो दो सवाल करवा ले थोड़े को, ठीक है। सो इतने कट्टिया वा इन आप ई लै लें, ठीक है। नाउ ज्वाइन ई एंड वाई, ई तो वाई में आप ज्वाइन कर दें, करिए ज्वाइन, ओके आ लो। फिर तो पहला भी मैं आर पार कट तो नहीं करना, कोई कहता बच्चा कहना उन्ना ही ज्वाइन कर दिया तो कोई प्रॉब्लम नहीं हैगी बेटे, ठीक है, ओके। तो जी हूँ थोड़े को ई वाई आई है, ये 100% ये भी जो एंगल होएगा, जो पहला एंगल तो यह तो 100% से 90 का ही एंगल सेगा, लंब रेखा सी। ईवन जो हूँ हूँ भी एंगल आया जो अपन कह रहा है लंब, ठीक है, फुटे के प्रकार यह भी की होएगा अपने को 90 का ही कोण होएगा। जे यह 90 का कोण थोड़े को नहीं आ रहेगा, इट मीन थोड़ी बेकार ढिली है या तुम कोई गलती कर रहे हैं। सो 100% ध्यान दो, ठीक है। जो तुम बहुत अच्छी तरह करने की कोशिश करोगे तो तुम वधिया तरीके करोगे, अदरवाइज जे तुम प्रकार फुट्टा थोड़े को नहीं है सही तरीके कस के नहीं चलते तो ये चीज़ों के माइनर जी मिसटेक होगी। 90 ने 88 88 87 होंगे मिनट लाना वा। सो हर हाल के याद रखो, ठीक है। आप एक सवाल अगे होर देखते हैं, ये एक्सरसाइज के साम खत्म होए, एक सवाल करके देखते हैं, एक सवाल करके देखते हैं, ध्यान दौ। 7.3 सेंटीमीटर लंबी एक रेखा खंड ए बी खिंचो। चलो जी ये तो सब ने पहली एक्सरसाइज किया सी, कर ली। एग्जैक्टली 7.3 मैं ले ली ए बी, 7.3 मैं रेखाखंड खिंच लिया। ये सारे बच्चों ने रेखाखंड खिंचया सीगा, सो इतने सारे कोई समस्या नहीं आई होगी। रेखाखंड अगे पढ़ते हैं, मैं समझ नहीं आया, देखिए किसी बच्चे शायद पता हो। इसका सममित धुरा पता करो, ये की होंगे सममित धुरा, ठीक है। तो यह तो मैं पता ही नहीं गा सममित धुरा, किसी बच्चे पता हो शायद, ठीक है। चलो इस तरह करते हैं, ठीक है, अपने को समा घट हूँ, ये सवाल अज नहीं कर देंगे तो ये आप सवाल नैक्सट लैक्चर के करा तो तुम पता करके आए अपने टीचर तो कि सममित धुरा की है तो वह इतने किमें बनेगा अपने को। रेखाखंड तैयार है अपने को, बट सममित धुरा किमें बनेगा ये तुम अपने टीचर तो थोड़ी हैल्प लैके पता करके आयो। आप नैक्सट लैक्चर के क्वेश्चन डिस्कस करा। हाँ जी प्यारे विद्यार्थियों, तुम्हें अज सवाल कराए आ, कुछ वीडियो भी दिखाए आ, उम्मीद है तुम्हें पसंद आए होंगे तो तुम वधिया तरीके सवाल कर पाओगे। तो जो सवाल मैं तुम्हें दिता है लास्ट करने के लिए वह भी अपने टीचर तो पूछ के तुम करने की कोशिश करोगे। नैक्सट लैक्चर आप इस तो अगे करा। थैंक यू बेटा।